आप देख रहे हैं डे एंड नाइट न्यूज, निष्पक्ष और निडर। उत्तरी कश्मीर के बारामूला जिले के अतवादियों से सुरक्षा बलों के हुई मुठभेड़ के दौरान दो अतवादी मारे गए। दस दिए कि सोपोर इलाके के एक पिंड अतवादियों के मौजूद होने संबंधी एक विशेष सूचना मिलने से फौज और पुलिस ने तलाशी मुहिम शुरू की। सुरक्षा बलों वालों तलाशी मुहिम शुरू किए जाने से छुपे हुए अतवादियों ने सुरक्षा बलों पर गोलीबारी करनी शुरू कर दी। इस बाद दोवें धिरों के मुठभेड़ के दो अतवादी ढेर हो गए। कंटिन्यूसली इन्फॉर्मेशन आ रहा था कि कुछ टेररिस्ट जो है इस गांव में कंटिन्यूसली यहां पे जो है मूवमेंट कर रहे हैं। इसी इन्फॉर्मेशन को जो डेवलप किया था और सुबह से ही हमने यहां पे कार्डन लगाया था। सारे सीनियर ऑफिसर यहां पे अवेलेबल थे। जो हमारे रूल्स ऑफ एंगेजमेंट है उसको फॉलो करते हुए हमने टेररिस्ट को सरेंडर करने के लिए बोला। काफ़ी देर, दो घंटा तक वेट करने के बाद भी उन्होंने जो सिक्योरिटी फोर्सेज की कॉल है उसको रिस्पॉन्ड नहीं किया। उसके बाद में जो है ऑपरेशन स्टार्ट हुआ यहाँ पर, और उसके बाद में हमने जो है अपनी ऑपरेशनल कार्रवाई करते हुए सबसे पहले लोगों को, आसपास के लोग हैं उनको बाहर निकाला, और उसके बाद जो है कंसंट्रेट किया जहाँ उस टारगेट हाउस को जहाँ पे जो मिलिटेंट्स थे, और उसके बाद में फायर फाइट स्टार्ट हुआ एंड वी हैव किल्ड बोथ द टेररिस्ट। अमृतसर नेड़ले पिंड मजीठे विच होने वाली पंचायत चोणां नूं लैके कांग्रेस अते अकाली भाजपा सरकार विच खिचोतान जारी है। मजीठे हल्के दे विच बिक्रम सिंह मजीठिया ने कहा है कि कांग्रेस इन्हां चोणां दे विच अपनी पहलां तों ही हार मान चुकी है ते उसनूं इस चोण नूं ना लड़न दा बहाना चाहिए है। उन्हां कहा कि कदे कांग्रेस कागजी कार्रवाई ना पूरा होण दे बहाना लभदी है ते कदे लड़ाई दा बहाना लभदी है। उन्हां कहा कि उह अधिकारियां नूं कह चुके सन कि किसे कांग्रेसी दा कागज़ रद्द नहीं होना चाहिए। कांग्रेस पार्टी मजीठे च चाहुंदी सी कि उन्हां दे कागज़ रिजेक्ट हो जाए, कि मैं अफसरां नूं सिद्धी हिदायत कीती सी कि एक भी कांग्रेसी उम्मीदवार दा कागज़ रिजेक्ट नहीं होना चाहिए। पहला उन्होंने ड्रामा ये रचिया कि कागज़ जे कोई रिजैक्ट हो जाता असी रौला पा के चोणों का बाइकाट करांगे, वो कम नहीं होया। फिर इन्होंने मन बनाया चलो इतने लड़ाई झगड़ा कर लो, उस बहाने चोणों का बाइकाट कांग्रेस करनू फिरदी सी, वो नहीं लोगों ने होने दिती। तो हुण नवा ड्रामा रचता है, सुभाविक है जदों चोण च पता होवे ना बोरिया बिस्तरा गुल हो जाना कांग्रेस का, जिवें हिंदुस्तान च होया है मैं लगता हूँ मजीठे च हो जाना। पहला बहाने बाजी तैयार करते फिरते कि जान बचाउणी किवें। पंजाब विच शहरी संस्थावां दीआं चोणां दे पहले गेड़ दे लई वोटां एतवार नूं पैणगीआं। इन्हां चोणां दे लई शुक्रवार शाम नूं चोण प्रचार बंद हो गया है। सूबे दे कुल 6 शहरां दे विच नगर निगम चोणां होण जा रहीआं ने। मोहाली, मोगा, फगवाड़ा, हुशियारपुर अते पठानकोट दे विच पहली वार नगर निगम चोण होण जा रही है, जदके बठिंडा विच दूजी वार इह चोण होवेगी। पटियाला दे एक अते जलंधर दे दो वार्डां दी ज़िमनी चोण लई वी वोटां पैणगीआं। इन्हां चोणां दे लई 299 सीटां ते 1268 उम्मीदवार मैदान विच ने। सब तो ज़्यादा उम्मीदवार पठानकोट नगर निगम की चोण लड़ रहे हैं। सुरक्षा प्रबंधों के लिए 6 शहरों में 3000 के करीब पुलिस कर्मचारी तैनात किए गए हैं। प्रमुख राजसी धिरां अकाली दल, भाजपा और कांग्रेस का वकार दाँ ते लग्या होया है। ये पार्टियां आपो अपने चोण निशाना ते चोण लड़ रही ने। आम आदमी पार्टी चोण मैदान विचों बाहर है, जबकि मनप्रीत बादल की PPP वालों कांग्रेस नाल सांझ पाई गई है। राज के 6 शहरों के तकरीबन 791,000 वोटर अपने नुमाइंदियां की चोण करनगे। राज चोण कमिशन ने 4500 के करीब मुलाजमान वोटां पवाउण अते निगरानी दे लई तैनात किया है। चोणां दे लई 753 पोलिंग बूथ बनाए गए हैं, जिन्हां दे विचों वधेरे बूथ नाजुक ऐलाने गए हैं। वोटां दी गिणती 26 फरवरी नूं होवेगी। पच्ची फरवरी नूं होण जा रहीआं नगर कौंसल चोणां लई उम्मीदवारां वल्लों चोण प्रचार तेज़ कीता जा चुक्या है। उम्मीदवार घर घर जा के वोटरां नूं अपने हक विच वोट पाउण दे लई अपील कर रहे ने। नगर कौंसल धनौला दे विच अकाली भाजपा गठजोड़ अते आज़ाद उम्मीदवार ही चोण मैदान विच उतरे ने, जबकि कांग्रेस पार्टी नूं चोण मैदान विच उतरन लई कोई उम्मीदवार ही नहीं लभ रहा।
ਨਗਰ ਕੌਂਸਲ ਚੋਣਾਂ ਵਿੱਚ ਖੜੇ ਉਮੀਦਵਾਰਾਂ ਵੱਲੋਂ ਵੋਟਰਾਂ ਨੂੰ ਭਰਮਾਉਣ ਲਈ ਹਰ ਹਿੱਲ ਵਰਤਿਆ ਜਾ ਰਿਹਾ ਹੈ। ਉਮੀਦਵਾਰਾਂ ਵੱਲੋਂ ਘਰ ਘਰ ਜਾ ਕੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਬਰਨਾਲਾ ਦੇ ਧਨੌਲਾ ਨਗਰ ਕੌਂਸਲ ਦੇ ਵਿੱਚ 13 ਵਾਰਡਾਂ ਹਨ। ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ 7 ਵਾਰਡਾਂ ਵਿੱਚ ਅਤੇ ਬੀਜੇਪੀ ਵੱਲੋਂ 3 ਵਾਰਡਾਂ ਵਿੱਚ ਚੋਣ ਲੜੀ ਜਾ ਰਹੀ ਹੈ। ਇਹਨਾਂ ਚੋਣਾਂ ਵਿੱਚ 29 ਨਵੇਂ ਚਿਹਰੇ ਵੀ ਆਜ਼ਾਦ ਤੌਰ 'ਤੇ ਚੋਣ ਮੈਦਾਨ ਵਿੱਚ ਉਤਰੇ ਹਨ। ਗੱਲ ਕਰੀਏ ਨਗਰ ਕੌਂਸਲ ਧਨੌਲਾ ਦੇ ਇਤਿਹਾਸ ਦੀ, ਤਾਂ ਇੱਥੇ ਪਹਿਲਾਂ ਅਕਾਲੀ ਦਲ ਦੇ ਉਮੀਦਵਾਰ ਸਪਸ਼ਟ ਬਹੁਮਤ ਹਾਸਲ ਕਰਨ ਵਿੱਚ ਕਾਮਯਾਬ ਰਹੇ ਸਨ। ਇਸ ਵਾਰ ਵੀ ਅਕਾਲੀ ਅਤੇ ਭਾਜਪਾ ਦੇ ਉਮੀਦਵਾਰ ਵੱਲੋਂ ਆਪਣੀ ਜਿੱਤ ਦੇ ਦਾਅਵੇ ਕੀਤੇ ਜਾ ਰਹੇ ਹਨ ਅਤੇ ਆਪਣੇ ਵਾਰਡਾਂ ਵਿੱਚ ਵਿਕਾਸ ਕੰਮਾਂ ਨੂੰ ਪੂਰਾ ਕਰਵਾਉਣ ਦੇ ਮੁੱਦੇ ਉੱਪਰ ਵੋਟਾਂ ਦੀ ਮੰਗ ਕੀਤੀ ਜਾ ਰਹੀ ਹੈ। ਭਾਜਪਾ ਦੇ ਉਮੀਦਵਾਰਾਂ ਮੰਗਲ ਦੇਵ ਸ਼ਰਮਾ ਨੇ ਦੱਸਿਆ ਹੈ ਕਿ ਕਾਂਗਰਸ ਪਾਰਟੀ ਨੇ ਕੋਈ ਵੀ ਉਮੀਦਵਾਰ ਚੋਣ ਮੈਦਾਨ ਵਿੱਚ ਨਹੀਂ ਉਤਾਰਿਆ, ਜਿਸ ਤੋਂ ਸਾਫ਼ ਹੈ ਕਿ ਕਸਬੇ ਅੰਦਰ ਕਾਂਗਰਸ ਦਾ ਪੂਰੀ ਤਰ੍ਹਾਂ ਸਫਾਇਆ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਲੋਕ ਅਕਾਲੀ ਭਾਜਪਾ ਗਠਜੋੜ ਦੇ ਉਮੀਦਵਾਰਾਂ ਨੂੰ ਆਪਣਾ ਸਪਸ਼ਟ ਬਹੁਮਤ ਦੇਣਗੇ। ਮੈਂ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਸਾਂਝਾ ਉਮੀਦਵਾਰ ਹਾਂ ਵਾਰਡ ਨੰਬਰ 12 ਦਾ। ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗਠਬੰਧਨ ਹੈ ਉਹਦਾ ਹਮੇਸ਼ਾ ਹੀ ਇਹ ਮੁੱਦਾ ਰਿਹਾ ਕਿ ਦੇਸ਼ ਦਾ ਵਿਕਾਸ ਕਰਨਾ, ਸਟੇਟ ਦਾ ਵਿਕਾਸ ਕਰਨਾ, ਔਰ ਹੁਣ ਅਸੀਂ ਜਿਹੜੀ ਗੱਲ ਹੈ ਉਹ ਵਾਰਡ ਦੇ ਵਿਕਾਸ ਨੂੰ ਲੈ ਕੇ ਚੱਲੇ ਹਾਂ, ਕਿਉਂਕਿ ਜਿਹੜੀ ਸਾਡੀ ਮਿਊਂਸਪੈਲਿਟੀ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਉੱਥੇ ਵਧੀਆ ਐਡਮਿਨਿਸਟ੍ਰੇਸ਼ਨ ਨਾ ਹੋਣ ਕਾਰਨ ਹਮੇਸ਼ਾ ਹੀ ਸਮੱਸਿਆਵਾਂ ਰਹੀਆਂ ਨੇ। ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਹਾਂ ਜੀ। ਮੁੱਦੇ ਤਾਂ ਤੁਸੀਂ ਆਹ ਦੇਖ ਲਓ, ਸਾਰੀਆਂ ਸੜਕਾਂ ਨਾਲੀਆਂ ਕੱਚੀਆਂ ਹੀ ਪਈਆਂ ਨੇ ਜੀ। ਇੱਥੋਂ ਇਹਦੇ ਡਿਵੈਲਪਮੈਂਟ ਕਰਨ ਦੇ ਲਈ ਲੜ ਰਹੇ ਹਾਂ ਜੀ। ਇੱਥੋਂ ਦੀ ਸੀਵਰੇਜ ਪਵਾਉਣਾ, ਨਾਲੀਆਂ ਗਲੀਆਂ ਬਣਾਉਣਾ, ਪੱਕੀਆਂ ਕਰਨਾ, ਅਤੇ ਇਹ ਲੋਕਾਂ ਨੇ ਏਮ ਬਣਾ ਕੇ ਚੱਲਿਆ। ਇਹਨਾਂ ਲੋਕਾਂ ਨੇ ਮੇਰੇ ਨਾਲ ਇੱਕ ਵਾਅਦਾ ਕੀਤਾ ਵੀ ਇਹ ਤੈਅ ਬਣਾਉਣੀਆਂ ਨੇ, ਮੈਂ ਜਿੱਤਣ ਉਪਰੰਤ ਇਹ ਕੰਮ ਇਹਨਾਂ ਦਾ ਪਹਿਲ ਦੇ ਆਧਾਰ 'ਤੇ ਕਰੂੰਗਾ। ਨਗਰ ਕੌਂਸਲ ਚੋਣਾਂ ਦਾ ਮੈਦਾਨ ਪੂਰੀ ਤਰ੍ਹਾਂ ਪੱਕ ਚੁੱਕਾ ਹੈ ਅਤੇ ਵੋਟਰ ਆਪਣੇ ਵਾਰਡਾਂ ਅੰਦਰ ਵਿਕਾਸ ਕਾਰਜਾਂ ਨੂੰ ਸਿਰੇ ਚੜ੍ਹਾਉਣ ਲਈ ਉਮੀਦਵਾਰਾਂ ਉੱਪਰ ਆਸਾਂ ਲਗਾਈ ਬੈਠੇ ਹਨ। ਆਮ ਲੋਕਾਂ ਦਾ ਕਹਿਣਾ ਹੈ ਕਿ ਉਹ ਸਿਰਫ ਉਸੇ ਉਮੀਦਵਾਰ ਨੂੰ ਹੀ ਵੋਟ ਦੇਣਗੇ ਜੋ ਉਹਨਾਂ ਦੇ ਵਾਰਡਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਉੱਤੇ ਹੱਲ ਕਰਨ ਲਈ ਯਤਨਸ਼ੀਲ ਹੋਵੇਗਾ। ਉਹਨਾਂ ਦੱਸਿਆ ਕਿ ਚੋਣਾਂ ਦੌਰਾਨ ਵੋਟਰਾਂ ਨੂੰ ਨਸ਼ੇ ਵੰਡ ਕੇ ਵੋਟਾਂ ਖਰੀਦਣ ਵਾਲੇ ਉਮੀਦਵਾਰਾਂ ਦਾ ਉਹ ਵਿਰੋਧ ਕਰਨਗੇ ਅਤੇ ਸਾਫ਼ ਸੁਥਰੇ ਅਕਸ਼ ਵਾਲੇ ਇਮਾਨਦਾਰ ਉਮੀਦਵਾਰ ਨੂੰ ਹੀ ਆਪਣਾ ਕੀਮਤੀ ਵੋਟ ਦੇਣਗੇ। ਅਸੀਂ ਜਿਹੜੀਆਂ ਮੈਂ ਵੋਟਾਂ ਪਾਉਣੀਆਂ ਨੇ ਅਸੀਂ ਆਪਦੇ ਵਿਕਾਸ ਦੇ ਮੁੱਦੇ ਦੇ ਉੱਤੇ ਪਾਉਣੀਆਂ ਨੇ, ਜਾਂ ਕਿ ਅਸੀਂ ਕਿਸੇ ਨਸ਼ੇ ਪੱਤੇ ਦੇ ਜਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਨਹੀਂ ਪਾਉਣੀਆਂ। ਪਹਿਲਾਂ ਵੀ ਬਹੁਤ ਲੀਡਰ ਆਏ ਨੇ ਇੱਥੇ, ਸਭ ਕੁਝ ਕਹਿ ਕੇ MC ਚੱਲ ਜਾਂਦੇ ਨੇ, ਵੋਟਾਂ ਲੈ ਕੇ ਵਗ ਜਾਂਦੇ ਨੇ, ਪਰ ਸਾਡਾ ਵਿਕਾਸ ਪਾਸਿਓਂ ਹਜੇ ਅਸੀਂ ਹੁਣ ਵੀ ਅਧੂਰੇ ਬੈਠੇ ਹਾਂ। ਧਨੌਲੇ ਦੇ ਵਿੱਚ ਵਿਕਾਸ ਦੇ ਬਹੁਤ ਜ਼ਿਆਦਾ ਕੰਮ ਪੈਣੇ, ਸੀਵਰੇਜ, ਗਲੀਆਂ, ਨਾਲੀਆਂ, ਬਹੁਤ ਵੱਡੀ ਇਹ ਪ੍ਰੋਬਲਮ ਆ ਬਹੁਤ ਟਾਈਮ ਤੋਂ। ਪਹਿਲਾਂ 5 ਸਾਲਾਂ ਦੇ ਵਿੱਚ ਜੋ ਇੱਥੇ ਸੱਤਾ ਦੇ ਵਿੱਚ ਸੀ ਉਹਨਾਂ ਨੇ ਇੱਥੇ ਕੁਛ ਵੀ ਕਿੱਟ ਵੀ ਨਹੀਂ ਲਾਈ, ਨਾ ਕੋਈ ਗਲੀ, ਨਾ ਕੋਈ ਨਾਲੀ, ਕੋਈ ਕੰਮ ਨਹੀਂ ਕਰਵਾਇਆ। ਇਸ ਲਈ ਵੋਟਰਾਂ ਦੇ ਵਿੱਚ ਭਾਰੀ ਰੋਸ ਆ ਵੀ ਕੋਈ ਵਧੀਆ ਜਿਹੜਾ MC ਹੈ, ਨਗਰ ਕੌਂਸਲ ਦਾ ਪ੍ਰਧਾਨ ਆ, ਵਧੀਆ ਬੰਦੇ ਵਧੀਆ ਪਾਰਟੀ ਦੇ ਆਉਣ। ਕਾਂਗਰਸ ਪਾਰਟੀ ਦਾ ਇੱਕ ਵੀ ਉਮੀਦਵਾਰ ਚੋਣ ਮੈਦਾਨ ਵਿੱਚ ਨਾ ਹੋਣ ਕਾਰਨ ਕਾਂਗਰਸ ਪਾਰਟੀ ਦੇ ਪਤਨ ਦੀ ਨਿਸ਼ਾਨੀ ਹੈ। ਉਂਝ ਹਰੇਕ ਉਮੀਦਵਾਰ ਵੱਲੋਂ ਵੋਟਰਾਂ ਦੀਆਂ ਉਮੀਦਾਂ ਉੱਪਰ ਖਰੇ ਉਤਰਨ ਅਤੇ ਵਾਰਡਾਂ ਅੰਦਰ ਵਿਕਾਸ ਕਾਰਜ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਵੋਟਰਾਂ ਕੀ ਦੇਖ ਕੇ ਕਿਸ ਉਮੀਦਵਾਰ ਨੂੰ ਵੋਟ ਦਿੰਦੇ ਹਨ ਇਸ ਦਾ ਫੈਸਲਾ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਬਰਨਾਲਾ ਤੋਂ ਕਮਲਜੀਤ ਸੰਧੂ ਦੇ ਨਾਲ ਹਲੀਮ ਕੌਰ, ਡੇਨਾਈਟ ਨਿਊਜ਼। 25 ਫਰਵਰੀ ਨੂੰ ਹੋਣ ਵਾਲੀਆਂ ਨਗਰ ਕੌਂਸਲ ਚੋਣਾਂ ਦੇ ਲਈ ਨੰਗਲ ਦੇ 19 ਵਾਰਡਾਂ ਦੇ ਵਿੱਚ 88 ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਇਹਨਾਂ ਚੋਣਾਂ ਦੇ ਲਈ 145 ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਸਨ, ਜਿਨ੍ਹਾਂ ਵਿੱਚੋਂ 5 ਉਮੀਦਵਾਰਾਂ ਦੇ ਕਾਗਜ਼ ਰੱਦ ਹੋ ਗਏ ਸਨ, ਜਦਕਿ 53 ਉਮੀਦਵਾਰਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ ਸਨ। ਭਾਜਪਾ ਦੇ ਵਿੱਚ ਆਪਸੀ ਗੁੱਟਬਾਜ਼ੀ ਦੇ ਚੱਲਦੇ ਭਾਜਪਾ ਦੇ ਪਿਛਲੀ ਵਾਰ ਜਿੱਤੇ ਉਮੀਦਵਾਰ ਨੂੰ ਟਿਕਟ ਨਹੀਂ ਦਿੱਤੀ ਗਈ, ਜਿਸ ਕਾਰਨ ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ। ਉਹਨਾਂ ਪਾਰਟੀ ਆਗੂਆਂ 'ਤੇ ਪੱਖਪਾਤ ਕਰਨ ਦਾ ਦੋਸ਼ ਲਗਾਇਆ। इस बार पार्टी ने हमें धोखा दिया जी। पहले हम जनरल वार्ड से, मैं SC हूँ, जनरल वार्ड से खड़ा था और SC जनरल सीट निकाल के दी थी। इस बार इन्होंने हमें SC करके टिकट नहीं दिया, इसलिए हमसे धोखा हुआ। पार्टी ने धोखा किया है, इसलिए हम आजाद खड़े हैं। ये बात मान्य है, तब की पार्टी ने मेरे को एक बार भी नहीं पूछा, भी आप खड़ोगे या नहीं। एक मजबूरी का निशाना और उनके प्यार का निशाना मेरे लिए है, और मैं पार्टी की है और पार्टी की ही रहूँगी।
ਉਧਰ ਲੁਧਿਆਣਾ ਵਿੱਚ ਸਿਹਤ ਵਿਭਾਗ ਵੱਲੋਂ ਸਵਾਈਨ ਫਲੂ ਦੇ ਖਿਲਾਫ਼ ਪੁਖਤਾ ਪ੍ਰਬੰਧ ਹੋਣ ਦੇ ਦਾਅਵੇ ਕੀਤੇ ਜਾ ਰਹੇ ਨੇ। ਸਿਵਲ ਸਰਜਨ ਡਾਕਟਰ ਰੇਨੂ ਛਤਵਾਲ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਕੋਲ ਹੁਣ ਤੱਕ 71 ਸਵਾਈਨ ਫਲੂ ਦੇ ਸ਼ੱਕੀ ਮਰੀਜ਼ ਆਏ ਨੇ, ਜਿਨ੍ਹਾਂ ਵਿੱਚੋਂ 24 ਦੀ ਰਿਪੋਰਟ ਪੋਜ਼ਿਟਿਵ ਅਤੇ 38 ਦੀ ਰਿਪੋਰਟ ਨੈਗੇਟਿਵ ਆਈ ਹੈ। ਇਸ ਤੋਂ ਇਲਾਵਾ 9 ਮਰੀਜ਼ਾਂ ਦੀ ਰਿਪੋਰਟ ਹਾਲੇ ਆਉਣੀ ਬਾਕੀ ਹੈ। ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਦੇ ਕੋਲ ਜਲੰਧਰ, ਕਪੂਰਥਲਾ, ਮੋਗਾ, ਸੰਗਰੂਰ ਅਤੇ ਬਠਿੰਡਾ ਤੋਂ ਇਲਾਜ ਲਈ ਮਰੀਜ਼ ਆ ਰਹੇ ਨੇ, ਜਿਨ੍ਹਾਂ ਦਾ ਬਣਦਾ ਇਲਾਜ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਇਲਾਜ ਦੇ ਲਈ ਜ਼ਰੂਰੀ ਕਿੱਟਾਂ ਮੁਹੱਈਆ ਕਰਵਾਈਆਂ ਗਈਆਂ ਨੇ ਅਤੇ ਕਿਸੇ ਵੀ ਮਰੀਜ਼ ਦੇ ਇਲਾਜ ਵਿੱਚ ਕੋਤਾਹੀ ਨਹੀਂ ਵਰਤੀ ਜਾ ਰਹੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਤਾਪਮਾਨ ਦੇ ਵਧਣ ਨਾਲ ਇਸ ਦਾ ਖਤਰਾ ਘੱਟ ਜਾਂਦਾ ਹੈ। हमारे पास अभी तक जो स्वाइन फ्लू के शक्की मरीज़ आए हैं वो 71 आए हैं, जिनमें से 24 पॉजिटिव आए हैं, 38 नेगेटिव आए हैं और 9 के अभी रिज़ल्ट आने बाकी हैं। लुधियाना में मेडिकल कॉलेजेस हैं, बड़े हॉस्पिटल्स हैं, इस करके रेफ़र होके आसपास के ज़िलों से, जैसे हमारे पास जलंधर से बहुत मरीज़ आ रहे हैं, कपूरथला से, मोगा से, संगरूर से, बठिंडा से, इसीलिए लुधियाना में केस ज़्यादा आ रहे हैं। ਜੰਮੂ ਵਿੱਚ ਸਵਾਈਨ ਫਲੂ ਦਾ ਪਹਿਲਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜੰਮੂ ਦੇ ਐਸਕੌਮ ਬੱਤਰਾ ਹਸਪਤਾਲ ਦੇ ਵਿੱਚ ਵੀ ਪੁਲਿਸ ਵਿਭਾਗ ਦੇ SP ਰੈਂਕ ਦੇ ਇੱਕ ਸ਼ੱਕੀ ਸਵਾਈਨ ਫਲੂ ਦੇ ਮਰੀਜ਼ ਦੀ ਮੌਤ ਹੋ ਗਈ ਹੈ। SP ਸੁਨੀਲ ਗੁਪਤਾ ਦੀ ਬੀਤੇ ਦਿਨ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਸਵਾਈਨ ਫਲੂ ਦੇ ਲੱਛਣ ਪਾਏ ਗਏ ਨੇ। ਜੰਮੂ ਦੇ ਸਰਕਾਰੀ ਮੈਡੀਕਲ ਸਕੂਲ ਦੇ ਡਾਕਟਰ ਘਨਸ਼ਾਮ ਗੁਪਤਾ ਨੇ ਦੱਸਿਆ ਕਿ ਉਹਨਾਂ ਨੂੰ ਸੁਨੀਲ ਗੁਪਤਾ ਦੀ ਰਿਪੋਰਟ ਮਿਲੀ ਹੈ ਜੋ ਕਿ ਪੋਜ਼ਿਟਿਵ ਹੈ। ਦੱਸ ਦਈਏ ਕਿ ਜੰਮੂ ਦੇ ਵਿੱਚ ਸਵਾਈਨ ਫਲੂ ਦੇ ਕੁੱਲ 19 ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ 'ਤੇ 3 ਦੀ ਰਿਪੋਰਟ ਪੋਜ਼ਿਟਿਵ ਆਈ ਹੈ। हमने अभी तक 23 सैंपल्स भेजे हैं, सस्पेक्टेड केसेस सो फार जो जिन्हें बोला जाता है, तो उनमें से 7 की रिपोर्ट आई है हमें, 7 में से 3 पॉजिटिव हैं और एक पॉजिटिव शायद जिनका डेथ के बारे में बता रहे हैं वो भी पॉजिटिव रिपोर्ट है उनकी। अलर्टनेस हमारी काफ़ी देर से चल रही है, इसके लिए वी आर फुली अलर्ट। तो हमने इसके एंट्री पॉइंट्स, रेलवे स्टेशन, एयरपोर्ट, यहाँ पर अपना सर्विलेंस डेस्क बना के रखे हैं, होर्डिंग्स, बैनर्स लगवाए गए हैं जगह जगह पे, प्रेस में, न्यूज़पेपर्स में अलर्ट जारी किए गए हैं। ਵਾਦੀ ਵਿੱਚ ਸਵਾਈਨ ਫਲੂ ਦੇ ਕਹਿਰ ਤੋਂ ਬਾਅਦ ਹੁਣ ਕਈ NGO ਸਾਹਮਣੇ ਆ ਕੇ ਲੋਕਾਂ ਨੂੰ ਸਵਾਈਨ ਫਲੂ ਪ੍ਰਤੀ ਜਾਗਰੂਕ ਕਰਨ ਵਿੱਚ ਜੁਟ ਗਏ ਨੇ। ਇਸ ਜਾਨਲੇਵਾ ਬਿਮਾਰੀ ਤੋਂ ਬਚਣ ਦੇ ਲਈ ਸ਼੍ਰੀਨਗਰ ਦੇ ਇੱਕ NGO ਨੇ ਇੱਕ ਸ਼ਲਾਘਾਯੋਗ ਕਦਮ ਚੁੱਕਿਆ। ਇਹ NGO ਲੋਕਾਂ ਨੂੰ ਸਵਾਈਨ ਫਲੂ ਪ੍ਰਤੀ ਜਾਗਰੂਕ ਕਰਨ ਦੇ ਨਾਲ ਨਾਲ ਮਾਸਕ ਦੇ ਕੇ ਸਾਵਧਾਨੀ ਵਰਤਣ ਦੀ ਸਲਾਹ ਦੇ ਰਿਹਾ। पहले तो खदशात थे स्वाइन फ्लू के हवाले से कि ये हैं कि नहीं है, तो इस सिलसिले में जो डायरेक्टर ऑफ सिक्किम्स हैं उन्होंने लोगों से हकीकत को छुपाया, लेकिन जब ही ये हमें कन्फर्मेशन हुई कि एक डेथ हुई है तो उसी वक्त से हमने ये फैसला कर लिया है कि जैसे हमने फ्लड्स में लोगों की मदद की, हमा तन, हमा वक्त, हमा जहद, इसी सिलसिले में हम और एक कड़ी जोड़ेंगे, हम इस सिलसिले में भी लोगों की मदद करेंगे और लोगों की जानों को बचाएंगे। ये तो बहुत हेल्पफुल बंदे हैं यहाँ पे हमारे लिए, हमारे जो भी यहाँ पे कश्मीर में रहते हैं, चाहे वो हिंदू है, मुसलमान है, जो भी है, उनके लिए तो ये मतलब यूजफुल है, अच्छा है और हम भी यही चाहते हैं कि ये चीज होना चाहिए। बहुत जरूरी है कि वहाँ पर लाखों हजारों आदमी बैठे हैं, सांस आती निकलती है, ये जरूरी है, बहुत जरूरी है, लेकिन उससे बेहद जरूरी है कि टनल पे चेक करना। नहीं नहीं नहीं, कुछ कुछ भी नहीं है। एनजीओ आज हमको यहाँ मस्जिद में बांट रहे हैं, लाखों आदमी, बहुत आदमी पहन रहे हैं, अंदर में पहन रहे हैं। ਪੰਜਾਬ ਦੇ ਮਾਝੇ ਤੇ ਦੁਆਬੇ ਦੇ ਇਲਾਕਿਆਂ ਵਿੱਚ ਬੀਤੀ ਰਾਤ ਪਏ ਤੇਜ਼ ਮੀਂਹ ਅਤੇ ਗੜਿਆਂ ਦੇ ਕਾਰਨ ਕਣਕ ਦੀਆਂ ਫਸਲਾਂ ਵਿੱਚ ਗਈਆਂ ਅਤੇ ਸਰ੍ਹੋਂ ਅਤੇ ਸਬਜ਼ੀਆਂ ਦੀਆਂ ਫਸਲਾਂ ਨੂੰ ਵੀ ਨੁਕਸਾਨ ਹੋਇਆ। ਇਹ ਨੁਕਸਾਨ ਵਧੇਰੇ ਕਰਕੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਹੁਸ਼ਿਆਰਪੁਰ, ਰੋਪੜ ਅਤੇ ਨਵਾਂਸ਼ਹਿਰ ਜ਼ਿਲ੍ਹਿਆਂ ਦੇ ਵਿੱਚ ਹੋਇਆ। ਖੇਤੀਬਾੜੀ ਵਿਗਿਆਨੀ ਡਾਕਟਰ ਨਰੇਸ਼ ਗੁਲਾਟੀ ਦਾ ਕਹਿਣਾ ਹੈ ਕਿ ਮੌਜੂਦ ਠੰਡ ਅਤੇ ਮੀਂਹ ਕਾਰਨ ਵਧੀ ਨਮੀ ਦੇ ਨਾਲ ਕਣਕ ਤੇ ਪੀਲੀ ਕੁੰਗੀ ਦੇ ਹਮਲੇ ਦੇ ਆਸਾਰ ਵੱਧ ਗਏ ਨੇ। ਉਹਨਾਂ ਕਿਹਾ ਕਿ ਪੀਲੀ ਕੁੰਗੀ ਤੋਂ ਬਚਾਅ ਤਾਂ ਹੀ ਸੰਭਵ ਹੈ ਜੇਕਰ ਤਾਪਮਾਨ 21 ਡਿਗਰੀ ਸੈਲਸੀਅਸ ਤੋਂ ਵੱਧ ਹੋਵੇ। ਉਹਨਾਂ ਦੱਸਿਆ ਕਿ ਜੇਕਰ ਕਣਕ ਦਾ ਪੀਲੀ ਕੁੰਗੀ ਤੋਂ ਬਚਾਅ ਕਰ ਲਿਆ ਜਾਵੇ ਤਾਂ ਇਹ ਬਾਰਿਸ਼ ਖੇਤੀਬਾੜੀ ਲਈ ਲਾਹੇਵੰਦ ਹੈ। ਇਸ ਦੌਰਾਨ ਪੰਜਾਬ ਖੇਤੀਬਾੜੀ ਵਿਭਾਗ ਨੇ ਇਸ ਮੀਂਹ ਨੂੰ ਲੋੜੀਂਦਾ ਅਤੇ ਸਮੇਂ ਸਿਰ ਆਇਆ
ਗਰਦਾਨਿਆ ਹੈ। ਵਿਭਾਗ ਦੇ ਅਨੁਸਾਰ ਕਣਕ ਅਗਲੇ 2 ਹਫ਼ਤਿਆਂ ਦੇ ਵਿੱਚ ਪੱਕਣ ਲਈ ਤਿਆਰ ਹੋ ਜਾਵੇਗੀ। ਅਜਿਹੀ ਸਥਿਤੀ ਵਿੱਚ ਬਾਰਿਸ਼ ਕਣਕ ਲਈ ਫਾਇਦੇਮੰਦ ਹੈ। ਵਿਭਾਗ ਨੇ ਗੜਿਆਂ ਕਾਰਨ ਵਿੱਚ ਹੀ ਕਣਕ ਦੀ ਫਸਲ 'ਤੇ ਚਿੰਤਾ ਵੀ ਜਤਾਈ ਹੈ। ਉੱਧਰ ਜਲੰਧਰ ਵਿੱਚ ਮੀਂਹ ਨੇ ਕਣਕ ਦੀ ਫਸਲ ਬੁਰੀ ਤਰ੍ਹਾਂ ਝੰਬ ਕੇ ਰੱਖ ਦਿੱਤੀ ਹੈ। ਇਸੇ ਤਰ੍ਹਾਂ ਆਲੂਆਂ ਦੀ ਪੁਟਾਈ ਇੱਕ ਵਾਰ ਫਿਰ ਰੁਕ ਗਈ ਹੈ ਅਤੇ ਖੇਤਾਂ ਦੇ ਵਿੱਚ ਖੜਾ ਪਾਣੀ ਕੱਢਣ ਦੇ ਲਈ ਕਿਸਾਨਾਂ ਨੇ JCB ਮਸ਼ੀਨਾਂ ਕਿਰਾਏ 'ਤੇ ਲਿਆਂਦੀਆਂ ਨੇ। ਤੇਜ਼ ਬਾਰਿਸ਼ ਅਤੇ ਗੜੇਮਾਰੀ ਦੇ ਕਾਰਨ ਮੋਗਾ ਜ਼ਿਲ੍ਹਾ ਵਿੱਚ ਵੀ ਕਿਸਾਨਾਂ ਦਾ ਕਾਫ਼ੀ ਨੁਕਸਾਨ ਹੋਇਆ। ਇੱਥੇ ਸੈਂਕੜੇ ਏਕੜ ਜ਼ਮੀਨ ਖਰਾਬ, ਮੌਸਮ ਦੀ ਭੇਂਟ ਚੜ੍ਹ ਗਈ ਹੈ। ਲੰਘੀ ਸ਼ਾਮ ਆਏ ਤੇਜ਼ ਮੀਂਹ, ਝੱਖੜ ਅਤੇ ਗੜਿਆਂ ਨੇ ਕਿਸਾਨਾਂ ਦੀਆਂ ਫਸਲਾਂ ਨੂੰ ਝੰਬ ਕੇ ਰੱਖ ਦਿੱਤਾ। ਮੀਂਹ ਕਾਰਨ ਪੱਕਣ 'ਤੇ ਆਈ ਕਣਕ ਦੀ ਫਸਲ ਬੁਰੀ ਤਰ੍ਹਾਂ ਵਿੱਛ ਗਈ ਹੈ। ਇਹੀ ਹਾਲ ਹੋਰਾਂ ਫਸਲਾਂ ਦਾ ਹੋਇਆ। ਕੁਦਰਤ ਦੇ ਇਸ ਰੰਗ ਨੇ ਕਿਸਾਨਾਂ ਦੀਆਂ ਆਸਾਂ 'ਤੇ ਪਾਣੀ ਫੇਰ ਦਿੱਤਾ। ਮੋਗਾ ਦੇ ਪਿੰਡ ਲਲਿਹਾਦੀ ਦੇ ਸਰਪੰਚ ਬਲਜੀਤ ਸਿੰਘ ਨੇ ਦੱਸਿਆ ਕਿ ਤੇਜ਼ ਮੀਂਹ ਅਤੇ ਝੱਖੜ ਕਾਰਨ ਉਹਨਾਂ ਦੇ ਪਿੰਡ ਦੀ 400 ਏਕੜ ਕਣਕ ਦੀ ਫਸਲ ਖਰਾਬ ਹੋ ਗਈ ਹੈ। ਉਹਨਾਂ ਦੱਸਿਆ ਕਿ ਸਤਲੁਜ ਦਰਿਆ ਦੇ ਨਾਲ ਲੱਗਦੇ ਕਰੀਬ 1 ਦਰਜਨ ਤੋਂ ਜ਼ਿਆਦਾ ਪਿੰਡਾਂ 'ਚ ਮੀਂਹ ਅਤੇ ਗੜਿਆਂ ਕਾਰਨ ਕਰੀਬ 5,000 ਏਕੜ 'ਚ ਬੀਜੀ ਕਣਕ ਦੀ ਫਸਲ ਨੁਕਸਾਨੀ ਗਈ ਹੈ। ਬਹੁਤ ਸਾਰੇ ਕਿਸਾਨਾਂ ਕੋਲ ਤਾਂ ਘਰ ਵਿੱਚ ਖਾਣ ਯੋਗੀ ਕਣਕ ਵੀ ਨਹੀਂ ਬਚੀ ਹੈ। ਤਕਰੀਬਨ ਲਲਿਆਂਦੀ ਪਿੰਡ ਦਾ ਹੈਗਾ ਸੀ 400-500 ਦੇ ਕਰੀਬ ਰਕਬਾ, 100% ਹੀ ਹੋ ਗਿਆ ਜੀ ਇੱਥੋਂ ਦਾ, ਸਵੇਰੇ 5:30 ਤੋਂ 6 ਵਜੇ ਦੇ ਦਰਮਿਆਨ। ਬਾਕੀ ਹੋਇਆ 10-15 ਪਿੰਡਾਂ ਦੇ ਵਿੱਚ। ਕਿਆ ਹੋਇਆ, ਕਿਸ ਕਾਰਨ ਹੋਇਆ? ਗੜੇ ਦੀ ਵਜ੍ਹਾ ਨਾਲ ਹੀ, ਬਾਰਿਸ਼ ਅਤੇ ਹਨੇਰੀ ਅਤੇ ਗੜੇ ਦੀ ਵਜ੍ਹਾ ਨਾਲ ਟੋਟਲ 4-5 ਹਜ਼ਾਰ ਏਕੜ ਦਾ ਹੋ ਗਿਆ ਹੋਵੇਗਾ 15 ਪਿੰਡਾਂ ਦੇ ਵਿੱਚ। ਹੁਣ ਇਹਦਾ ਕੋਈ ਹੱਲ ਨਹੀਂ ਹੈਗਾ ਜੀ, ਖਤਮ ਹੀ ਇਹ ਤਾਂ। ਹੁਣ ਤਾਂ ਜ਼ਿਮੀਦਾਰ ਗਾਂ ਪੈਲੀ ਪੱਤਰ ਆਊਗੀ, ਬਾਅਦ 'ਚ ਹੀ ਸੋਚਣਗੇ ਕੀ ਕਰਨਾ ਹੈ। ਅੱਜ ਤੋਂ 20-25 ਦਿਨ ਬਾਅਦ 'ਚ ਹੀ ਨਵੀਂ ਫਸਲ ਵੀ ਨਹੀਂ ਹੋਣੀ ਹੁਣ ਤਾਂ। ਉੱਧਰ ਪਿੰਡ ਮਾਛੀ ਮਾਹੀਵਾਲਾ ਸਰਪੰਚ ਦਲਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਸਮੇਤ ਨਾਲ ਵਾਲੇ 1/2 ਦਰਜਨ ਪਿੰਡਾਂ 'ਚ ਤੇਜ਼ ਰਫ਼ਤਾਰ ਚੱਲੀ ਹਨੇਰੀ ਨੇ 15 ਮਿੰਟਾਂ 'ਚ 5,000 ਏਕੜ ਦੇ ਕਰੀਬ ਫਸਲ ਵਿਛਾ ਦਿੱਤੀ। ਉਹਨਾਂ ਦੱਸਿਆ ਕਿ ਕਣਕ ਦੀ ਫਸਲ ਪੱਕਣ 'ਤੇ ਆਈ ਹੋਈ ਸੀ ਅਤੇ 1.5 ਮਹੀਨੇ ਤੱਕ ਇਸ ਦੀ ਵਾਢੀ ਸ਼ੁਰੂ ਹੋ ਜਾਣੀ ਸੀ। ਕਈ ਮਹੀਨਿਆਂ ਦੀ ਮਿਹਨਤ ਨਾਲ ਪਾਲੀ ਕਣਕ ਮਿੰਟਾਂ 'ਚ ਹੀ ਢੇਰੀ ਹੋ ਗਈ ਹੈ। ਇਹ ਪੀੜਤ ਕਿਸਾਨ ਹੁਣ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਹਨ। ਗੜੇ ਆਏ ਸਵੇਰੇ 6 ਵਜੇ, 15 ਮਿੰਟ ਤੱਕ ਪਏ ਨੇ ਅਤੇ ਸਾਡੇ ਗਾਓ ਕੀ 400-500 ਏਕੜ ਸੀਗੀ, ਸਾਰੀ ਖਰਾਬ ਹੋ ਗਈ ਹੈ। ਖਾਣ ਜੋਗੇ ਦਾਣੇ ਵੀ ਬਚੇ, ਨਾ ਕੋਈ ਤੂੜੀ, ਨਾ ਕੁਛ ਨਹੀਂ ਬਚਿਆ ਗਾ। ਬੜਾ ਬਹੁਤ ਸਪੀਡ ਸੀ, ਮੈਂ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ, 45-46 ਸਾਲ ਦੇ ਪਤੀ ਆ, ਮੈਂ ਪਹਿਲੀ ਵਾਰ ਦੇਖਿਆ ਇਹ ਕੰਮ। ਕਿੰਨਾ ਕੁ ਗੜਾ ਸੀਗਾ ਉੱਥੇ? 15 ਮਿੰਟ ਗੜੇ ਪਏ ਜੀ, ਮੇਰਾ ਰਿਵਾਸ ਆਇਆ ਸੀਗਾ, ਅਜੇ ਤੱਕ ਪਏ ਛੱਤਾਂ ਦੇ ਗੜੇ ਇਹਦੀ ਪਏ ਨੇ। ਮੋਗਾ ਦੇ ਡਿਪਟੀ ਕਮਿਸ਼ਨਰ ਨੇ ਕਿਸਾਨਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਲਈ ਸੰਬੰਧਿਤ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਤਹਿਸੀਲਦਾਰ ਗੁਰਜੀਤ ਸਿੰਘ ਨੇ ਦੱਸਿਆ, ਮੀਂਹ ਤੇ ਝੱਖੜ ਕਾਰਨ ਕਸਬਾ ਧਰਮਕੋਟ ਅਧੀਨ ਪੈਂਦੇ 15 ਪਿੰਡਾਂ 'ਚ 5,000 ਏਕੜ 'ਚ ਬਿਛੀ ਕਣਕ ਦੀ ਫਸਲ ਨੂੰ ਨੁਕਸਾਨ ਪਹੁੰਚਿਆ। ਉਹ ਵੱਖ ਵੱਖ ਪਿੰਡਾਂ ਦਾ ਦੌਰਾ ਕਰਕੇ ਹਾਲਾਤ ਦਾ ਜਾਇਜ਼ਾ ਲੈ ਰਹੇ ਨੇ। ਉਹ ਛੇਤੀ ਹੀ ਆਪਣੀ ਰਿਪੋਰਟ ਡਿਪਟੀ ਕਮਿਸ਼ਨਰ ਨੂੰ ਭੇਜਣਗੇ ਅਤੇ ਕਿਸਾਨਾਂ ਨੂੰ ਸਰਕਾਰ ਤੋਂ ਬਣਦਾ ਮੁਆਵਜ਼ਾ ਦਿਵਾਇਆ ਜਾਵੇਗਾ। ਅੱਜ ਮੈਨੂੰ ਸਰਕਾਰ ਵੱਲੋਂ ਸਵੇਰੇ ਸਵੇਰੇ ਆਦੇਸ਼ ਦਿੱਤੇ ਗਏ ਕਿ ਹੁਕਮ ਹੋਇਆ ਕਿ ਤਕਰੀਬਨ 6 ਵਜੇ ਭਾਰੀ ਮਾਤਰਾ 'ਚ ਓਲਾਵ੍ਰਿਸ਼ਟੀ ਹੋਈ ਹੈ ਧਰਮਕੋਟ ਦੇ ਲਾਗੇ ਪਿੰਡਾਂ 'ਚ। ਮੈਂ, ਮੇਰੇ ਨਾਇਬ ਤਹਿਸੀਲਦਾਰ ਸਾਹਿਬ ਅਤੇ ਮਾਨਯੋਗ ਮੰਤਰੀ ਸਾਹਿਬਾਨ ਦੇ ਵਿਅਕਤੀਆਂ ਨੇ ਮੇਰੇ ਨਾਲ ਸਹਿਯੋਗ ਕੀਤਾ। ਅਸੀਂ ਲਗਭਗ 14 ਪਿੰਡਾਂ 'ਚ ਗਏ ਜਿੱਥੇ ਗੜੇਮਾਰੀ ਨਾਲ ਨੁਕਸਾਨ ਹੋਇਆ, ਖਾਸ ਕਰ ਪਿੰਡ ਖੰਬੇ, ਮੇਲਕ ਅਕਾਲੀਆਂ, ਮੇਲਕ ਕੰਗਾ, ਮਦਾਰਪੁਰ, ਸੰਘੇੜਾ, ਤਖਤੂਵਾਲਾ, ਸਹਿਤੇ ਸ਼ਾਹ, ਮਾਹੀਵਾਲਾ, ਲਲਿਆਦੀ, ਬੋਗੇ ਵਾਲਾ, ਭੈਣੀ। ਕਿੰਨਾ ਕੁ ਰਕਬਾ ਕੱਟਣਾ ਹੈਗਾ ਇਹਦੇ 'ਚ, ਪੇਟ 'ਚ ਆਇਆ ਹੈਗਾ ਇਹਦੇ 'ਚ? ਲਗਭਗ ਜਿਹੜਾ ਅਸੀਂ ਅੰਦਾਜ਼ਾ ਲਾਇਆ ਦੌਰਾ ਕਰਕੇ, 5,000 ਏਕੜ ਦਾ ਆਇਆ ਹੈ। ਕੁਦਰਤੀ ਆਫਤ ਤੋਂ ਬਾਅਦ ਹਰ ਵਾਰ ਸਰਕਾਰਾਂ ਵੱਲੋਂ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਜਾਂਦੀ ਹੈ। ਸਰਕਾਰੀ ਅਧਿਕਾਰੀ ਮੌਕੇ ਦਾ ਜਾਇਜ਼ਾ ਵੀ ਲੈਂਦੇ ਨੇ ਅਤੇ ਕਿਸਾਨਾਂ ਦੇ ਦੁੱਖ ਵੀ ਸੁਣਦੇ ਹਨ, ਪਰ ਇਹਨਾਂ ਫਰਿਆਦਾਂ ਦਾ ਕੀ ਮੁੱਲ ਪੈਂਦਾ ਇਹ ਕਿਸੇ ਤੋਂ ਲੁਕਿਆ ਨਹੀਂ ਹੈ।
ਸ਼ਾਇਦ ਇਸ ਵਾਰ ਵੀ ਸਰਕਾਰ ਕਿਸਾਨਾਂ ਨੂੰ ਮੁਆਵਜ਼ਾ ਦੇ ਦੇਵੇ। ਫਿਲਹਾਲ ਇਸ ਆਸ ਤੇ ਹੀ ਕਿਸਾਨ ਅਤੇ ਉਹਨਾਂ ਦੇ ਪਰਿਵਾਰ ਟਿਕੇ ਹੋਏ ਨੇ। ਮੋਗਾ ਤੋਂ ਸੂਰਜ ਜੈਨ ਦੇ ਨਾਲ ਰਿੰਕਾਰਡ ਟੈਨਾਈਟ ਨਿਊਜ਼। ਵੈਸਟ ਇੰਡੀਜ਼ ਨੇ ਪਾਕਿਸਤਾਨ ਨੂੰ 150 ਦੌੜਾਂ ਦੇ ਨਾਲ ਹਰਾ ਕੇ ਕ੍ਰਿਕਟ ਵਿਸ਼ਵ ਕੱਪ ਦੇ ਵਿੱਚ ਸ਼ਾਨਦਾਰ ਵਾਪਸੀ ਕੀਤੀ ਹੈ। ਪਹਿਲੇ ਮੈਚ ਵਿੱਚ ਆਇਰਲੈਂਡ ਹੱਥੋਂ ਹਾਰਨ ਵਾਲੀ ਵੈਸਟ ਇੰਡੀਜ਼ ਦੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਦਾ ਸੱਦਾ ਮਿਲਣ ਤੋਂ ਬਾਅਦ 6 ਵਿਕਟਾਂ 'ਤੇ 310 ਦੌੜਾਂ ਬਣਾਈਆਂ। ਵੈਸਟ ਇੰਡੀਜ਼ ਵੱਲੋਂ ਦਿਨੇਸ਼ ਰਾਮਦੀਨ ਅਤੇ ਲੈਂਡਲ ਸਿਮਨਸ ਨੇ ਅਰਧ ਸੈਂਕੜੇ ਚੜ੍ਹੇ। ਰਾਮਦੀਨ ਨੇ 51 ਅਤੇ ਸਿਮਸ ਨੇ 50 ਦੌੜਾਂ ਬਣਾਈਆਂ। ਡਰੇਨ ਸੈਮੀ ਨੇ 28 ਅਤੇ ਆਂਦਰੇ ਰਸੇਲ ਨੇ 13 ਗੇਂਦਾਂ ਵਿੱਚ 43 ਦੌੜਾਂ ਦੀ ਤੂਫਾਨੀ ਬੱਲੇਬਾਜ਼ੀ ਕੀਤੀ, ਜਿਸ ਦੇ ਨਾਲ ਵੈਸਟ ਇੰਡੀਜ਼ ਆਖਰੀ 10 ਓਵਰਾਂ ਦੇ ਵਿੱਚ 115 ਦੌੜਾਂ ਜੋੜਨ ਦੇ ਵਿੱਚ ਸਫਲ ਰਿਹਾ। ਆਪਣੇ ਪਹਿਲੇ ਮੈਚ ਵਿੱਚ ਭਾਰਤ ਹੱਥੋਂ ਹਾਰਨ ਵਾਲੀ ਪਾਕਿਸਤਾਨੀ ਟੀਮ ਦੇ ਬੱਲੇਬਾਜ਼ ਫਿਰ ਨਾਕਾਮ ਰਹੇ ਅਤੇ ਪੂਰੀ ਟੀਮ 39 ਓਵਰਾਂ ਵਿੱਚ 160 ਦੌੜਾਂ 'ਤੇ ਢੇਰ ਹੋ ਗਈ। ਇੱਕ ਸਮੇਂ ਪਾਕਿਸਤਾਨ ਦਾ ਸਕੋਰ 4 ਵਿਕਟਾਂ 'ਤੇ 1 ਰਨ ਸੀ, ਜੋ ਵਨਡੇ ਕੌਮਾਂਤਰੀ ਕ੍ਰਿਕਟ ਦੇ ਵਿੱਚ ਕਿਸੇ ਵੀ ਟੀਮ ਦੀ ਸਭ ਤੋਂ ਖਰਾਬ ਸ਼ੁਰੂਆਤ ਹੈ। ਪਾਕਿਸਤਾਨ ਵੱਲੋਂ ਸ਼ੋਏਬ ਮਕਸੂਦ ਨੇ 50 ਅਤੇ ਉਮਰ ਅਕਮਲ ਨੇ 59 ਦੌੜਾਂ ਦਾ ਯੋਗਦਾਨ ਦਿੱਤਾ, ਜਦਕਿ ਨਾਸਿਰ ਜਮਸ਼ੇਦ, ਯੂਨਿਸ ਖਾਨ ਅਤੇ ਹੈਰਿਸ ਸੋਹੇਲ ਖਾਤਾ ਵੀ ਨਹੀਂ ਖੋਲ੍ਹ ਸਕੇ। ਵੈਸਟ ਇੰਡੀਜ਼ ਵੱਲੋਂ ਜੇਮਸ ਟੇਲਰ ਅਤੇ ਆਂਦਰੇ ਰਸੇਲ ਨੇ 3-3 ਵਿਕਟਾਂ ਝਟਕਾਈਆਂ। ਰਸੇਲ ਨੂੰ ਮੈਨ ਆਫ ਦਾ ਮੈਚ ਐਲਾਨਿਆ ਗਿਆ। ਬੁਲੇਟਿਨ ਵਿੱਚ ਫਿਲਹਾਲ ਲਈ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ। ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਕਿਤੇ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦਿਖਾਂਗੇ ਯੂਟਿਊਬ ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।